My name is Mamta. I'm from Sydney, Australia. ਮੈਨੂੰ ਮੇਰੀ ਫਰੈਂਡ ਨੇ ਰეკਮੈਂਡ ਕੀਤਾ ਸੀਗਾ ਡਾਕਟਰ ਜੀਮੋ ਬਾਰੇ, ਕਿਉਂਕਿ ਮੇਰੇ 3 teeth ਮਿਸਿੰਗ ਸੀ ਫੋਰ ਲਾਸਟ 20 ਈਅਰਸ, ਅਤੇ ਮੇਰੇ ਕੋਲ ਟਾਈਮ ਵੀ ਥੋੜ੍ਹਾ ਸੀ, ਅਤੇ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਕਾਫੀ ਸ਼ੋਰਟ ਟਾਈਮ ਦੇ ਵਿੱਚ ਲਾਈਕ ਇੰਪਲਾਂਟਸ ਲੱਗ ਜਾਂਦੇ ਆ, ਅਤੇ ਮੈਨੂੰ ਰੀਅਲਿਸਟਿਕ ਤਾਂ ਨਹੀਂ ਲੱਗਾ, ਪਰ ਫਿਰ ਵੀ ਮੈਂ ਟਰਾਈ ਕੀਤਾ ਅਤੇ ਵਿਦ ਇਨ ਅ ਵੀਕ ਮੇਰਾ ਸਾਰਾ ਵਰਕ ਫਿਨਿਸ਼ ਹੋ ਗਿਆ ਹੈ। ਆਈਵ ਗੋਟ ਆਲ ਮਾਈ ਟੀਥ ਐਂਡ ਆਲਮੋਸਟ ਸਾਰਾ ਪ੍ਰੋਸੈਸ ਪੇਨ ਫਰੀ ਸੀਗਾ, ਅਤੇ ਆਈ ਐਮ ਵੈਰੀ ਹੈਪੀ ਵਿਦ ਦ ਰਿਜ਼ਲਟਸ। ਮੈਂ 7 ਈਅਰਸ ਬੈਕ ਆਈ ਸੀਗੀ, ਮੈਂ ਕਿਸੇ ਡੈਂਟਿਸਟ ਨੂੰ ਪੁੱਛਿਆ ਸੀ, ਉਹਨਾਂ ਨੇ ਮੈਨੂੰ ਆਹ 3 ਮੰਥਸ ਵਾਲਾ ਪ੍ਰੋਸੈਸ ਦੱਸਿਆ ਸੀਗਾ। ਈਵਨ ਕਿ ਆਸਟ੍ਰੇਲੀਆ 'ਚ ਵੀ ਮੈਂ ਟਰਾਈ ਕੀਤਾ, ਉਹਨਾਂ ਨੇ ਮੈਨੂੰ 3 ਮੰਥ ਵਾਲਾ ਪ੍ਰੋਸੈਸ ਦੱਸਿਆ ਸੀ, ਪਰ ਉਹਨਾਂ ਨੇ ਕਿਹਾ ਸਰਜਰੀ ਹੋਣੀ ਆ, ਤੈਨੂੰ ਡੇ ਆਫ ਲੈਣਾ ਪੈਣਾ ਆ, ਆਈ ਹੈਵ ਯੰਗ ਕਿਡਸ, ਅਤੇ ਮੇਰੇ ਲਈ ਉਹ ਪੋਸੀਬਲ ਨਹੀਂ ਸੀਗਾ ਇੰਨਾ, ਲਾਈਕ ਮੈਨੂੰ ਪਤਾ ਨਹੀਂ ਸੀ ਕਿ ਕਿੰਨਾ ਕੁ ਮੈਂ ਸਿੱਕ ਹੋਊਂਗੀ ਜਾਂ ਪੇਨ ਵਿੱਚ ਹੋਊਂਗੀ, ਤਾਂ ਕਰਕੇ ਮੈਂ ਆਈ ਵਾਜ਼ ਪੁਟਿੰਗ ਇਟ ਆਫ ਸੋ ਲੌਂਗ। ਇੱਥੇ ਕੁਛ ਨਹੀਂ ਇੱਦਾਂ ਦਾ ਹੋਇਆ, ਨਹੀਂ ਕੁਛ ਨਹੀਂ ਹੋਇਆ, ਮਤਲਬ ਆਈ ਵਾਜ਼ ਸ਼ਾਪਿੰਗ ਸਟ੍ਰੇਟ ਆਫਟਰ ਸਰਜਰੀ। ਓਕੇ, ਆਈ ਵਾਜ਼ ਪੁਟਿੰਗ ਇਟ ਆਫ ਸੋ ਲੌਂਗ ਕਿਉਂਕਿ ਇਹ 3 ਮੰਥਸ ਦਾ ਪ੍ਰੋਸੈਸ ਸੀਗਾ, ਅਤੇ ਪਹਿਲਾਂ ਸਰਜਰੀ ਹੋਣੀ ਸੀ, ਫਿਰ ਆਫਟਰ 3 ਮੰਥ ਇੰਪਲਾਂਟਸ ਲੱਗਣੇ ਸੀ, ਬਟ ਮੇਰੇ ਵਿਦਇਨ ਅ ਵੀਕ ਸਾਰਾ ਪ੍ਰੋਸੈਸ ਫਿਨਿਸ਼ ਹੋ ਗਿਆ ਅਤੇ ਮੇਰੇ ਪਰਮਨੈਂਟ 3 teeth ਲੱਗ ਗਏ ਆ, ਅਤੇ ਮੈਂ ਨੋਰਮਲ ਈਟ ਕਰ ਸਕਦੀ ਹਾਂ। ਈਵਨ ਡਿਊਰਿੰਗ ਦਾ ਪ੍ਰੋਸੈਸ ਆਈ ਵਾਜ਼ ਈਟਿੰਗ ਨੋਰਮਲ, ਅਤੇ ਐਵਰੀਥਿੰਗ ਵਾਜ਼ ਵੈਰੀ ਨੋਰਮਲ ਐਂਡ ਆਈ ਐਮ ਵੈਰੀ ਹੈਪੀ। ਇਹ ਇੰਪਲਾਂਟਸ ਜਿਹੜੇ ਆ ਦੀਜ਼ ਆਰ ਫਰੋਮ ਨੋਬਲ ਨੋਬਲ ਬਾਇਓਕੇਅਰ, ਨੋਬਲ ਐਕਟਿਵ ਹੈਗੇ ਆ, ਅਤੇ ਕਾਫੀ ਕੁਇਕ ਸੀ ਪ੍ਰੋਸੈਸ। ਮੇਰੇ ਫਰੈਂਡ ਜਿਨ੍ਹਾਂ ਨੇ ਮੈਨੂੰ ਰੈਕਮੈਂਡ ਕੀਤਾ ਸੀ, ਉਹਨਾਂ ਨੇ ਕਾਫੀ ਰਿਸਰਚ ਕੀਤੀ ਸੀ ਪਹਿਲਾਂ ਆਉਣ ਤੋਂ ਪਹਿਲਾਂ, ਅਤੇ ਉਹਨਾਂ ਨੂੰ ਲਗਵਾਏ ਆਲਮੋਸਟ 6-7 ਮੰਥਸ ਹੋ ਗਏ ਆ, ਅਤੇ ਕਾਫੀ ਅੱਛੇ ਰਿਜ਼ਲਟ ਸੀਗੇ, ਅਤੇ ਇਸ ਕਰਕੇ ਮੈਂ ਇੱਥੇ ਆਈ ਐਂਡ ਆਈ ਐਮ ਵੈਰੀ ਹੈਪੀ। No swelling, no infection. There was no swelling, no infection. So everything was very comfortable. I was back into my business straight after the surgery. ਮੈਨੂੰ ਤੁਹਾਨੂੰ ਸੀਗਾ ਵੀ ਇੰਨੀ ਜਲਦੀ ਨਹੀਂ ਆਉਂਦੇ, ਹੁਣ 7 ਸਾਲ ਬਾਅਦ ਆਏ ਹੋ ਤਾਂ ਦੁਬਾਰਾ ਪਤਾ ਨਹੀਂ ਵਾਪਸ ਕਦੋਂ ਆਓਗੇ, ਤਾਂ ਵੀ ਇਮੀਡੀਏਟ ਹੋ ਜਾਣਗੇ, ਤਾਂ ਹੀ ਤੁਸੀਂ ਕਰਵਾਏ, ਅਦਰਵਾਈਜ਼ ਮੈਨੂੰ ਲੱਗਦਾ ਜੇ ਡੀਲੇਅਰ ਵਾਲੀ ਆਪਸ਼ਨ ਹੁੰਦੀ ਤਾਂ ਤੁਸੀਂ ਕਰਵਾਉਣੀ ਵੀ ਨਹੀਂ ਸੀ। ਮਤਲਬ ਇਮਪਲਾਂਟਸ ਈਜ਼ੀ ਥਿੰਗ ਆ, ਮਤਲਬ ਅਸੀਂ ਇਹ ਕਹਿ ਸਕਦੇ ਹਾਂ ਵੀ ਕੋਈ ਬਹੁਤ ਵੱਡੀ ਚੀਜ਼ ਨਹੀਂ ਹੈਗੀ ਵੀ ਸਰਜਰੀ ਹੋਊਗੀ ਤਾਂ ਯੂ ਹੈਵ ਟੂ ਟੇਕ ਰੈਸਟ ਔਰ ਯੂ ਹੈਵ ਟੂ ਟੇਕ ਆਫ, ਇਦਾਂ ਦੀ ਕੋਈ ਗੱਲ ਤਾਂ ਹੈ ਨਹੀਂ ਸੀ। ਤੁਸੀਂ ਜੇ ਸ਼ਾਪਿੰਗ ਜਾ ਕੇ ਮੈਨੂੰ ਲੱਗਦਾ ਤੁਸੀਂ ਸ਼ਾਪਿੰਗ ਕਰ ਰਹੇ ਸੀ, ਤਾਂ ਇਟ ਮੀਨਸ ਕਿ ਤੁਸੀਂ ਠੀਕ ਸੀਗੇ। ਹਾਂਜੀ, ਠੀਕ ਹੈ ਜੀ, ਥੈਂਕ ਯੂ ਜੀ, ਥੈਂਕਸ ਫੋਰ ਵਿਜ਼ਿਟਿੰਗ, ਸਤਿ ਸ਼੍ਰੀ ਅਕਾਲ, ਥੈਂਕ ਯੂ।